शहीद भाई जुगराज सिंह तूफान उर्फ बाबा तूफान सिंह खालसा जी का जन्म श्री हरगोबिंदपुर तो 5 किलोमीटर दूर पिंड चीमा खुडी विखे सधारण जिमीदार पिता सरदार महेंद्र सिंह के घर माता हरबंस कौर जी की कुखों 1971 होया। आप जी 5 भैणां दे इकलौते भरा सी। आप जी मुढ़ली विद्या पिंड चीमा दे प्राइमरी स्कूल तो प्राप्त की, अगली पढ़ाई सरकारी हाई स्कूल श्री हरगोबिंदपुर तो की। भाई जुगराज सिंह तूफान 1987 खालसा लिबरेशन फोर्स के मुख्य जरनैल भाई अवतार सिंह जी ब्रह्मा के संपर्क में आए। भाई जुगराज सिंह जी 1987 हुशियारपुर जेल विचों फरार हुए। उन्हीं दिनी सरगर्म जथेबंदी खालिस्तान लिबरेशन फोर्स के मुखी जनरल अवतार सिंह ब्रह्मा के साथी बन गए। खाड़कू संघर्ष में अजिहे बहादुरी भरे दलेराना कारनामे किए जिन्हां सदका भाई अवतार सिंह ब्रह्मा ने भाई साहब नूं तूफान सिंह खालसा के उपनाम नाल सन्मान दिता। जनरल ब्रह्मा की शहीदी तो बाद भी खालिस्तान लिबरेशन फोर्स के मुखी भाई गुरजंट सिंह बुद्ध सिंह वाला नाल डिप्टी चीफ रहे। भाई ब्रह्मा के पद चिन्हां ते चलदिआं होइआं भाई साहब जी ने सिख संघर्ष नूं बड़ी मजबूती नाल अगे तुरिआ। भाई जुगराज सिंह तूफान के अर्थ लोगों लई होर ते हिंदुस्तान की हुकूमत लई वक्खो वक्खरे सी। भाई जुगराज सिंह तूफान लुकाई का मददगार निहत्थे मजलूमां लई सुरक्षा की ढाल बनिआ। कौम के गदारां ते अत्याचारी हाकमां लई भय का तूफान बन के विचरिआ। सिख परिवार तो जबरी फरौतियां लैन वाले अते सिखी भेस विच विचरदे सरकारी ते गैर सरकारी टोलियां विरुद्ध सख्त स्टैंड लिया। बेगुनाहां दे कतलां ते पिंडां विचों हिंदुआं दी हिजरत रोकण विच भाई साहब ने अहम रोल अदा कीता। इस तरह भाई जुगराज सिंह तूफान लोकां दा नायक बन गया। जुगराज सिंह तूफान सिर्फ चीमा खुडी दा ही नहीं बल्कि लोकां दे दिलां दी धड़कण लोकां दा तूफान सी जो जुल्म दे पहाड़ां नूं रोड़ के लै जांदा सी। मजलूमां दी हथियारबंद गैर सरकारी ते सरकारी टोलियां तों ढाल बन के रख्या कर रिहा सी। दूजे पासे सरकार दीआं नज़रां विच उह इक बागी सी ते हिंदुस्तानी सरकार दीआं हथियारबंद फोर्सां उसदी भाल विच सी पर उहनां दे हत्थ निराशा तों बिना कुछ भी नहीं सी लग रिहा। भाई जुगराज सिंह जी दी अगवाई हेठ पूरे पंजाब अंदर उसदे खाड़कू साथियां ने सुरक्षा फोर्सां दे नक विच दम कीता होया सी। भाई जुगराज सिंह तूफान ते साथी सिंघां ने सुरक्षा फोर्सां दीआं गड्डियां उत्ते गरीला हमले जारी रखे हुए सी। पुलिस जिला बटाला दे SSP गोबिंद राम जिला गुरदासपुर दीआं पंचायतां नूं सत्थां विच म्या पा के पट्टियां नाल कुटवा रिहा सी कि तुसीं जुगराज सिंह नूं क्यों नहीं फड़ाउंदे। गोबिंद राम ज्यों ज्यों लोकां ते जुल्म दा कहाड़ा चला रिहा सी लोक भाई जुगराज सिंह तूफान दे हमदर्द हुंदे जा रहे सी। गोबिंद राम हुकूमत दे नशे विच ही पंचायतां नूं कुटदा होया अक्सर ही कह दिंदा सी पिंड वाले तुसीं जुगराज सिंह नूं अपने घरां विच लगाउंदे हो। गुरु गोबिंद सिंह जी का नाम तो सुनिया है हुण तुसीं उसनूं भुल जावोगे बस गोबिंद राम नूं ही याद रखोगे। गोबिंद राम ने ऐलान किया होया सी कि मैं जुगराज सिंह नूं छड़ना नहीं जे बच भी गया तो उसनूं अपने इलाके विच नहीं रहण दवांगा। दे नशे विच हरनाखश बने गोबिंद राम नूं मौत दे रब दोवें भुल गए सी। गोबिंद राम ने पंथक कमेटी मैंबर भाई मैल सिंह जी की सिंघणी बीबी गुरमीत कौर ते भाई कुलवंत सिंह जी की सिंघणी बीबी गुरदेव कौर नूं चुक के अन्ना तशद्दद किया। गोबिंद राम के जलमां का विरोध दिंदिया खाड़कुआ ने गोबिंद राम का मुंडा गोलियां मार मार के शहीद कर दिता। गोबिंद राम नूं भी अपने हशर लई तैयार रहने लई कहा जिस तों बाद गोबिंद राम ने अपने जुल्मां की धार होर तिखी कर दिती। गोबिंद राम के जुल्मां तों तंग आ के कई पिंडां दीआं पंचायतां ने पंजाब के गवर्नर नूं अस्तीफे दे दित्ते। उन्हें लोगों के रोस नूं वेखदिआं गोबिंद राम की बदली कर दिती जिथे खाड़कू योधे भाई जुगराज सिंह तूफान की अगवाई हेठ सिंघां ने अति सुरक्षा वाले पंजाब पुलिस के PAP हैडक्वाटर उस दफ्तर अंदर बंब नाल उसके चीथड़े उड़ा दिते ते अंतम रस्मां लई उसकी मिट्टी भी ना रही। हुण तां पुलिस वाले भी इस खाड़कू योधे नूं खत्म करन लई पब्बां भार होए पए सी। अपने पुलिसीए हथियारां समेत भगौड़ा करके तूफान दीआं खाड़कू सिर्फ सफा विच रुला दिते ਤਾਂ ਜੋ ਮੌਕਾ ਮਿਲਣ 'ਤੇ ਭਾਈ ਜੁਗਰਾਜ ਸਿੰਘ ਨੂੰ ਖਤਮ ਕੀਤਾ ਜਾ ਸਕੇ ਕਿਉਂਕਿ ਸਿੱਧੇ ਹੱਥੀਂ ਭਾਈ ਜੁਗਰਾਜ ਸਿੰਘ ਨੂੰ ਗ੍ਰਿਫਤਾਰ ਕਰਨਾ ਪੁਲਿਸ ਪ੍ਰਸ਼ਾਸਨ ਦੇ ਵੱਸੋਂ ਬਾਹਰ ਸੀ। ਭਾਈ ਜੁਗਰਾਜ ਸਿੰਘ ਤੂਫਾਨ ਦੀਆਂ ਠਾਹਰਾਂ 'ਤੇ ਕੁਝ ਦਿਨਾਂ ਤੋਂ ਛਾਪੇ ਮਾਰੇ ਜਾ ਰਹੇ ਸੀ। ਸਾਥੀ ਸਿੰਘਾਂ ਅਤੇ ਲੋਕਾਂ ਨੇ ਭਾਈ ਸਾਹਿਬ ਜੀ ਨੂੰ ਕਿਹਾ ਕਿ ਤੁਸੀਂ ਕੁਝ ਚਿਰ ਲਈ ਇਸ ਇਲਾਕੇ ਤੋਂ ਪਾਸੇ ਹੋ ਜਾਵੋ ਤਾਂ ਜੋ ਇਹ ਬੇੜਾ ਲੰਘ ਜਾਵੇ। ਤਾਂ ਬਾਬਾ ਜੁਗਰਾਜ ਸਿੰਘ ਜੀ ਦਾ ਕਹਿਣਾ ਸੀ ਕਿ ਮਨੁੱਖ ਤੋਂ ਪਾਸੇ ਹੋ ਕੇ ਬੇੜਾ ਲੰਘਾਇਆ ਜਾ ਸਕਦਾ ਪਰ ਬੰਦਾ ਭੱਜ ਕੇ ਮੌਤ ਤੋਂ ਨਹੀਂ ਬਚ ਸਕਦਾ। ਭਾਵੇਂ ਜਿੱਥੇ ਮਰਜ਼ੀ ਚਲੇ ਜਾਈਏ ਮੌਤ ਅਟੱਲ ਆ
ਸਵਾਸਾਂ ਦੀ ਪੂੰਜੀ ਖਤਮ ਹੋਣ 'ਤੇ ਆ ਕੇ ਰਹਿਣੀ ਆ। ਇਸ ਲਈ ਮੈਂ ਜਿਉਂਦਾ ਹਾਂ ਤਾਂ ਆਪਣੇ ਲੋਕਾਂ ਵਿੱਚ ਰਹਿ ਕੇ ਜਿਉਂਗਾ ਅਤੇ ਮਰੂੰਗਾ ਤਾਂ ਵੀ ਆਪਣੇ ਲੋਕਾਂ ਵਿੱਚ ਰਹਿ ਕੇ ਮਰੂੰਗਾ। 7 ਅਪ੍ਰੈਲ 1990 ਨੂੰ ਭਾਈ ਜੁਗਰਾਜ ਸਿੰਘ ਤੂਫਾਨ ਅਤੇ ਸਾਥੀ ਸਿੰਘਾਂ ਦਾ ਸਮਸਾ ਪਿੰਡ ਦੇ ਬਾਹਰ BSF ਅਤੇ ਪੰਜਾਬ ਪੁਲਿਸ ਨਾਲ ਮੁਕਾਬਲਾ ਹੋ ਗਿਆ, ਜਿਸ ਵਿੱਚੋਂ ਸਾਰੇ ਸਿੰਘ ਘੇਰਾ ਤੋੜ ਕੇ ਨਿਕਲਣ ਵਿੱਚ ਕਾਮਯਾਬ ਹੋ ਗਏ। ਤੜਕਸਾਰ 3:30 ਵਜੇ ਭਾਈ ਜੁਗਰਾਜ ਸਿੰਘ ਤੂਫਾਨ ਆਪਣੇ 4 ਸਾਥੀਆਂ ਸਮੇਤ ਬੁੱਚੀਆਂ 'ਤੇ ਬੈਗ 'ਤੇ ਪਹੁੰਚੇ। ਭਾਈ ਸਾਹਿਬ ਜੀ ਨੂੰ ਉਸ ਦਿਨ ਬਹੁਤ ਤੇਜ਼ ਬੁਖਾਰ ਚੜਿਆ ਹੋਇਆ ਸੀ। ਭਾਈ ਸਾਹਿਬ ਜੀ ਨੇ ਘਰ ਵਾਲੇ ਪਰਿਵਾਰ ਨੂੰ ਕਿਹਾ ਕਿ ਭਾਊ ਲੂਣ ਚੌਲ ਅਤੇ ਦਹੀਂ ਚਾਹੀਦਾ ਕਿਉਂਕਿ ਮੈਂ ਬਿਮਾਰ ਹਾਂ, ਇਸ ਕਰਕੇ ਪ੍ਰਸ਼ਾਦਾ ਨਹੀਂ ਛਕਣਾ। ਘਰ ਵਾਲਿਆਂ ਨੇ ਦੂਜੇ ਸਿੰਘਾਂ ਨੂੰ ਚਾਹ ਪਿਆ ਦਿੱਤੀ ਅਤੇ ਭਾਈ ਸਾਹਿਬ ਨੂੰ ਲੂਣ ਵਾਲੇ ਚੌਲ ਦਹੀਂ ਨਾਲ ਛਕਾ ਦਿੱਤੇ। ਸਾਰੇ ਸਿੰਘ ਪ੍ਰਸ਼ਾਦਾ ਪਾਣੀ ਛੱਕ ਕੇ ਸੌਂ ਗਏ। ਦਿਨ ਚੜ੍ਹੇ ਜਦੋਂ ਉਸ ਘਰ ਵਾਲਿਆਂ ਦਾ ਜਵਾਈ ਮੋਟਰਸਾਈਕਲ 'ਤੇ ਘਰੋਂ ਬਾਹਰ ਨਿਕਲਿਆ ਤਾਂ ਉਸਨੇ ਦੇਖਿਆ ਕਿ ਬੈਕ ਨੂੰ ਪੰਜਾਬ ਪੁਲਿਸ ਅਤੇ BSF ਨੇ ਘੇਰਾ ਪਾਇਆ ਹੋਇਆ ਸੀ। ਉਸਨੇ ਵਾਪਸ ਮੁੜ ਕੇ ਭਾਈ ਜੁਗਰਾਜ ਸਿੰਘ ਤੂਫਾਨ ਅਤੇ ਬਾਕੀ ਸਾਥੀ ਸਿੰਘਾਂ ਨੂੰ ਇਸ ਬਾਰੇ ਸੁਚੇਤ ਕੀਤਾ। ਭਾਈ ਸਾਹਿਬ ਜੀ ਨੇ ਜਾਂਚ ਕਰਨ ਤੋਂ ਬਾਅਦ ਸਿੰਘਾਂ ਨੂੰ ਕਿਹਾ ਕਿ ਘੇਰਾ ਬਹੁਤ ਸਖਤ ਆ, ਪਰ ਆਪਾਂ ਬੈਕ ਵਿੱਚੋਂ ਗੋਲੀ ਨਹੀਂ ਚਲਾਉਣੀ, ਨਹੀਂ ਤਾਂ ਇਹ ਪਰਿਵਾਰ ਬਦੋਸ਼ਾਂ ਮਾਰਿਆ ਜਾਊ। ਅਰਦਾਸ ਕਰਕੇ ਸਿੰਘਾਂ ਨੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਲਗਾਇਆ। ਭਾਈ ਜੁਗਰਾਜ ਸਿੰਘ, ਭਾਈ ਬਖਸ਼ੀਸ਼ ਸਿੰਘ ਅਤੇ 3 ਹੋਰ ਸਾਥੀ ਸਿੰਘਾਂ ਨੇ ਆਪਣੇ ਹਥਿਆਰ ਉੱਚੇ ਉਤਾਂਹ ਸੁੱਟ ਕੇ 3 ਵਾਰੀ ਦੋਚੇ ਅਤੇ ਸਾਰੇ ਸਿੰਘ ਬੈਕ ਤੋਂ ਬਾਹਰ ਨਿਕਲ ਪਏ। ਭਾਈ ਜੁਗਰਾਜ ਸਿੰਘ ਤੂਫਾਨ ਨੇ ਕਿਹਾ, ਪੁਲਿਸ ਵਾਲਿਓ ਜੇ ਮੁਕਾਬਲਾ ਕਰਨਾ ਤਾਂ ਫੋਕਲ ਪੁਆਇੰਟ 'ਤੇ ਆ ਜਾਵੋ, ਇੱਥੇ ਬਹੁਤ ਵਿਦੋਸ਼ੀਆਂ ਜਾਨਾਂ ਜਾਂਦੀਆਂ ਰਹਿਣਗੀਆਂ। ਭਾਈ ਜੁਗਰਾਜ ਸਿੰਘ ਜੀ ਨੂੰ ਆਪਣੇ ਹਥਿਆਰ AK-47 ਰਾਈਫਲ 'ਤੇ ਬੜਾ ਭਰੋਸਾ ਸੀ। ਉਸਦੇ ਫਾਇਰ ਅੱਗੇ ਪੰਜਾਬ ਪੁਲਿਸ ਅਤੇ BSF ਦੇ ਜਵਾਨ ਪਾਸਾ ਬੱਟਰ ਵਿੱਚ ਹੀ ਭਲਾ ਸਮਝਦੇ ਸੀ। ਜਦੋਂ ਭਾਈ ਸਾਹਿਬ ਜੀ ਨੇ ਆਪਣੀ AK-47 ਦਾ ਮੂੰਹ ਵੈਰੀਆਂ ਵੱਲ ਕੀਤਾ ਤਾਂ ਉਸ ਵਿੱਚੋਂ ਕੋਈ ਵੀ ਗੋਲੀ ਨਾ ਚੱਲੀ। ਭਾਈ ਸਾਹਿਬ ਜੀ ਨੇ ਜਦੋਂ ਹਥਿਆਰ ਨੂੰ ਚੰਗੀ ਤਰ੍ਹਾਂ ਵੇਖਿਆ ਤਾਂ ਉਸ ਵਿੱਚੋਂ 3 ਗਾਇਬ ਸੀ। ਦੁਸ਼ਮਣ ਚਾਲ ਚੱਲਣ ਵਿੱਚ ਸਫਲ ਹੋ ਗਿਆ। ਭਾਈ ਜੁਗਰਾਜ ਸਿੰਘ ਨੇ ਕਿਹਾ ਕਿ ਸਿੰਘੋ ਨਿਖੜ ਕੇ ਮੋਰਚੇ ਮੱਲ ਲਵੋ ਅਤੇ ਜਿਸ ਸਿੰਘ ਤੋਂ ਘੇਰਾ ਤੋੜ ਕੇ ਨਿਕਲਿਆ ਜਾਂਦਾ ਨਿਕਲ ਜਾਓ। ਹੋਮ ਗਾਰਡ ਵਾਲਾ ਗਦਾਰ ਨਿਕਲਿਆ ਹੈ ਜਿਹੜਾ ਮੇਰੀ ਦਵਾਈ ਲੈਣ ਗਿਆ ਸੀ ਅਤੇ ਕਹਿੰਦਾ ਸੀ ਕਿ ਮੈਂ ਸ਼ਹਿਰੋਂ ਫੜ ਲਿਆਊਂਗਾ, ਉਹ ਮੁੜਿਆ ਨਹੀਂ। ਰਾਈਫਲ ਦੀ ਪਿੰਨ ਕੱਢਣ ਦੀ ਕਰਤੂਤ ਵੀ ਉਸੇ ਦੀ ਆ। ਸਿੰਘੋ ਘਬਰਾਉਣਾ ਨਹੀਂ, ਜਿਉਂਦੇ ਜੀ ਦੁਸ਼ਮਣ ਦੇ ਹੱਥ ਆਉਣਾ ਨਹੀਂ, ਦੁਸ਼ਮਣ ਦੀ ਲੋਹੇ ਅਤੇ ਚਣੇ ਚਬਾਓ ਅਤੇ ਜੂਝ ਕੇ ਸ਼ਹੀਦੀਆਂ ਪਾਓ। ਘਰੋਂ ਨਿਕਲ ਕੇ ਬਾਬਾ ਜੁਗਰਾਜ ਸਿੰਘ ਅਤੇ ਬਾਕੀ ਸਿੰਘ ਕਮਾਦ ਦੇ ਖੇਤ ਵਿੱਚ ਹੋ ਤੁਰੇ। ਰਣਨੀਤੀ ਅਨੁਸਾਰ 3 ਸਿੰਘ ਇੱਕ ਪਾਸੇ ਨੂੰ ਅਤੇ ਭਾਈ ਜੁਗਰਾਜ ਸਿੰਘ ਅਤੇ ਭਾਈ ਬਖਸ਼ੀ ਸਿੰਘ ਜੀ ਇੱਕ ਪਾਸੇ ਨੂੰ ਹੋ ਤੁਰੇ। ਕਮਾਦ ਦੇ ਖੇਤ ਵਿੱਚ ਜਦੋਂ ਅੱਗੇ ਵਧੇ ਤਾਂ ਵੱਡੀ ਹੋਈ ਕਣਕ ਦੀਆਂ ਬੰਨੀਆਂ ਭਰੀਆਂ ਪੰਡਾਂ ਦੇ ਓਲੇ ਲੁਕੇ ਪੁਲਿਸ ਵਾਲਿਆਂ ਨੇ ਅੰਨੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ। ਇੱਕ ਗੋਲੀ ਭਾਈ ਜੁਗਰਾਜ ਸਿੰਘ ਦੀ ਜੀ ਲੱਤ ਵਿੱਚ ਵੱਜੀ, ਜਿਸ ਨਾਲ ਲੱਤ ਨਕਾਰਾ ਹੋ ਗਈ। ਪੁਲਿਸ ਵਾਲੇ ਘੇਰਾ ਤੰਗ ਕਰੀ ਆਉਂਦੇ ਸੀ। ਪੁਲਿਸ ਨੂੰ ਪਿੱਛੇ ਧੱਕਣ ਲਈ ਭਾਈ ਬਖਸ਼ੀਸ਼ ਸਿੰਘ ਜੀ ਨੇ ਪੁਲਿਸ ਵੱਲ ਹੱਥ ਗੋਲੇ ਸੁੱਟੇ, ਜਿਸ ਨਾਲ ਪੁਲਿਸ ਵਾਲੇ ਅੱਗੇ ਵਧਣੋਂ ਰੁਕ ਗਏ। ਭਾਈ ਜੁਗਰਾਜ ਸਿੰਘ ਜੀ ਨੇ ਭਾਈ ਬਖਸ਼ੀਸ਼ ਸਿੰਘ ਜੀ ਨੂੰ ਕਿਹਾ, ਹੁਣ ਮੈਂ ਸ਼ਹੀਦ ਹੋਵਾਂਗਾ ਅਤੇ ਆਪਣਾ ਬਚਾਅ ਕਰਕੇ ਨਿਕਲ ਜਾ। ਭਾਈ ਬਖਸ਼ੀਸ਼ ਸਿੰਘ ਜੀ ਨੇ ਵੀ ਕਿਹਾ, ਬਾਬਾ ਜੀ ਇਕੱਠੇ ਰਹੇ ਹਾਂ, ਹੁਣ ਵੀ ਇਕੱਠੀ ਰਹਾਂਗੇ, ਜੇ ਨਿਕਲੇ ਤਾਂ ਦੋਵੇਂ ਨਿਕਲਾਂਗੇ, ਨਹੀਂ ਤਾਂ ਇਕੱਠੀ ਮਰਾਂਗੇ। ਭਾਈ ਬਖਸ਼ੀਸ਼ ਸਿੰਘ ਜੀ ਨੇ ਭਾਈ ਜੁਗਰਾਜ ਸਿੰਘ ਜੀ ਨੂੰ ਆਪਣੇ ਮੋਢਿਆਂ 'ਤੇ ਚੁੱਕ ਕੇ ਸੜਕ ਤੱਕ ਲਿਆਂਦਾ। ਭਾਈ ਬਖਸ਼ੀਸ਼ ਸਿੰਘ ਜੀ ਨੇ ਇੱਕ ਟਰੈਕਟਰ ਸਵਾਰ ਤੋਂ ਟਰੈਕਟਰ ਲੈ ਕੇ ਭਾਈ ਜੁਗਰਾਜ ਸਿੰਘ ਜੀ ਨੂੰ ਸੀਟ 'ਤੇ ਬਿਠਾ ਕੇ ਟਰੈਕਟਰ ਭਜਾ ਲਿਆ। ਅੱਗੇ ਵੀ ਪੁਲਿਸ ਵੱਡੀ ਗਿਣਤੀ ਵਿੱਚ ਮੌਜੂਦ ਸੀ। ਤੇਜ਼ ਰਫ਼ਤਾਰ ਟਰੈਕਟਰ ਮੋੜ 'ਤੇ ਜਾ ਕੇ ਰੂੜੀ ਵਿੱਚ ਫਸ ਗਿਆ। ਸੁਰੱਖਿਆ ਫੋਰਸਾਂ ਨੇ ਘੇਰਾ ਤੰਗ ਕਰਕੇ ਜ਼ਬਰਦਸਤ ਫਾਇਰਿੰਗ ਕੀਤੀ ਅਤੇ ਟਰੈਕਟਰ 'ਤੇ ਬਰਸੱਟ ਮਾਰਿਆ, ਜੋ ਭਾਈ ਜੁਗਰਾਜ ਸਿੰਘ ਜੀ 'ਤੇ ਲੱਗਾ ਅਤੇ ਉਹ ਟਰੈਕਟਰ 'ਤੇ ਸਟੇਅਰਿੰਗ 'ਤੇ ਹੀ ਸ਼ਹੀਦ ਹੋ ਗਏ। ਇਸ ਵੇਲੇ ਭਾਈ ਬਖਸ਼ੀਸ਼ ਸਿੰਘ ਵੀ ਗੋਲੀਆਂ ਲੱਗਣ ਕਾਰਨ ਫੱਟੜ ਹੋ ਗਏ ਸੀ। ਉਹਨਾਂ ਦੀ ਬਾਂਹ ਨਕਾਰਾ ਹੋ ਗਈ ਸੀ, ਪਰ ਸੂਰਮੇ ਦਾ ਦਿਲ ਅਤੇ ਇਰਾਦਾ ਪੂਰੀ ਤਰ੍ਹਾਂ ਦ੍ਰਿੜ ਸੀ। KPS ਗਿੱਲ ਅਨੁਸਾਰ ਖਾੜਕੂ ਸਫਾ ਵਿੱਚ ਭਾਈ ਜੁਗਰਾਜ ਸਿੰਘ ਤੂਫਾਨ ਉਰਫ ਤੂਫਾਨ ਸਿੰਘ ਖਾਲਸਾ, ਭਾਈ ਗੁਰਜੰਟ ਸਿੰਘ ਬੁੱਧਵਾਲਾ ਤੋਂ ਦੂਜੇ ਨੰਬਰ 'ਤੇ ਸੀ। ਗਿੱਲ ਅਨੁਸਾਰ ਭਾਈ ਜੁਗਰਾਜ ਸਿੰਘ ਤੂਫਾਨ 30 BSF ਪੰਜਾਬ ਪੁਲਿਸ ਦੇ ਹੋਮ ਗਾਰਡ ਦੇ ਜਵਾਨਾਂ ਸਮੇਤ 150 ਤੋਂ ਵੱਧ ਕਤਲ ਕੇਸਾਂ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਲੋਕ ਆਪਣੇ ਹਰਮਨ ਪਿਆਰੇ ਭਾਈ ਜੁਗਰਾਜ ਸਿੰਘ ਤੂਫਾਨ ਅਤੇ ਭਾਈ ਬਖਸ਼ੀਸ਼ ਸਿੰਘ ਜੀ ਦੇ ਸ਼ਹੀਦੀ ਸਰੀਰ ਲੈਣ ਲਈ ਬਹੀਰਾਂ ਘੱਤ ਕੇ ਸ਼੍ਰੀ ਹਰਗੋਬਿੰਦਪੁਰ ਥਾਣੇ ਅੱਗੇ ਇਕੱਠੇ ਹੋਣੇ ਸ਼ੁਰੂ ਹੋ ਗਏ। 5,000 ਤੋਂ ਵੱਧ ਸਿੱਖ ਬੀਬੀਆਂ ਨੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਅੱਗੇ ਪੁਲਿਸ ਦਾ ਪਿੱਟ ਸਿਆਪਾ ਕਰਨਾ ਸ਼ੁਰੂ ਕਰ ਦਿੱਤਾ। ਲੋਕਾਂ ਦਾ ਹਜੂਮ ਟਰੈਕਟਰਾਂ ਟਰਾਲੀਆਂ ਅਤੇ ਸ਼੍ਰੀ ਹਰਗੋਬਿੰਦਪੁਰ ਵਿੱਚ ਇਕੱਠਾ ਹੋ ਗਿਆ। ਆਪਣੇ ਪਿਆਰੇ ਸ਼ਹੀਦਾਂ ਦੀਆਂ ਲਾਸ਼ਾਂ ਪੁਲਿਸ ਤੋਂ ਪ੍ਰਾਪਤ ਕਰਨ ਲਈ, ਆਪਣੇ ਹੱਥੀਂ ਸੰਸਕਾਰ ਕਰਨ ਲਈ ਪਹਿਲੀ ਵਾਰ ਸਿੱਖ ਸੰਘਰਸ਼ ਵਿੱਚ ਲੋਕਾਂ ਦੇ ਦਿਲਾਂ ਅੰਦਰ ਹਕੂਮਤ ਵਿਰੁੱਧ ਰੋਹ ਦਾ ਤੂਫਾਨ ਆ ਗਿਆ। ਪੁਲਿਸ ਨੂੰ ਸ਼੍ਰੀ ਹਰਗੋਬਿੰਦਪੁਰ ਵਿੱਚ ਕਰਫਿਊ ਲਾਉਣਾ ਪਿਆ, ਪਰ ਲੋਕ ਥਾਣੇ ਅੱਗੇ ਹੋਰ ਜੁੜ ਰਹੇ ਸੀ। ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ ਹਕੂਮਤ ਚਿੰਤਤ ਸੀ ਕਿ ਇਸ ਖਾਲਿਸਤਾਨੀ ਖਾੜਕੂ ਦੀ ਲਾਸ਼ ਦੀ ਮੰਗ ਕਰ ਰਹੇ ਸਿੱਖਾਂ ਵਿੱਚ
हिंदू मर्द ते औरतां भी बराबर सी। आखिर लोकां दे रोह तूफान अगे पुलिस नूं झुकना पिया ते शहीद बाबा जुगराज सिंह जी तूफान बाबा बखशीश सिंह जी दीआं लाशां लोकां नूं देणियां पईआं। इस तों बाद जलूस की शकल में दोवें सिंघां दीआं शहीदी देहां नूं थाणा अमृतसर कोतवाली तों गुरद्वारा नानकसर वेरका वल लिजाया गया। सिंघां दे नाल नाल हजारां हिंदुआं ने शहीद बाबा जुगराज सिंह तूफान ते शहीद भाई बख्शीश सिंह जी दे शरीरां उपर शरदा नाल बस्तर ते फुल भेट कीते। चीमा खुडी दे शहीदी समागम विच 1 लाख तो ज़्यादा सिख हिंदू मर्दां औरतां ने समूह साह संगत दे रूप में हाजिर हो के हरमन प्यारे जुझारू शहीद सिंघां नूं शरदा दे फुल भेट कीते। इस शहीदी समागम दौरान हरगोबिंदपुर के भारतीय जनता पार्टी के प्रधान दर्शन लाल चोपड़ा ने बाबा जुगराज सिंह तूफान को श्रद्धांजलियां भेट करदिआं कहा कि बाबा जुगराज सिंह तूफान ने साडी ढाल बना के रख्या कीती। अज असी ऐसे सूरमे के बाजो अपने आप को कल्ले महसूस कर रहे हाँ। बाबा जुगराज सिंह जी को सच्ची श्रद्धांजलि यो होगी कि उसके नक्शे कदम उपर चल के उसके अधूरे कार्यों पूरा करिए।